ये तो लाल करता था डम्बू। हाँ जी हाँ जी। ना साथ लाए। जेब कढ़े अपनी जीब। ये लगता जिम्मे। हाँ जी सत श्री अकाल दोस्तों, अज आ चुके एक न्यू व्लॉग के नाल। सब तो पहला बेनती है कि जेडे नवे हैं तो चैनल में सबसक्राइब कर लें, क्योंकि हूँ इस तो बाद बहुत वधिया वीडियो आने वाली ने। ठीक है जी। तो अज असी आ चुके हैं खेतों की सैर कराने तू। ठीक है जी। तो लो जी हूँ मैं जा रहा खैरे वाले राह। ठीक है जी। तो इतों का माहौल तुम्हें दिखावे कि पंजाब के खेतों का माहौल। ठीक है जी। ये जा रहा मेरे नाल एक बंदा है जी, बोर्ड सिंह अमली। ठीक है जी। ये शॉर्ट मूवीज़ बनाते हैं। ठीक है जी। तो उन्हें इंट्रोड्यूस कराने तुम। हाँ जी सत श्री अकाल जी। सत श्री अकाल। और जी सेहत ठीक ने? वधिया जी वधिया। तो किधर नू जा रहे हो? मैं चलिया जगे खेत। अच्छा जी, की करना जी उत्थे? उत्थे गोंगलू गोंगलू खा के आना। ये गोंगलू की होंगे ने जी? सलगम जिन्हों कहते हैं अंग्रेजी च। शलगम। सलगम होंगे। ठीक है जी। तो होर दसो। तो मूलियाँ मूलियाँ वगैरह। ठीक है जी। कच्ची मेथी चब लाँगा थोड़ी जी। ठीक है जी। वो चब चुब के तो उंज भुख लगी हुई करे, रोटी तो अजे पक्की नहीं सी। ठीक है जी। मैं चल आ चीज़ा खा के कोई भुख मर जाएगी। ठीक है जी। तो मैं सुनया तुसी शॉर्ट मूवीज़ बनाते हो? बस इस तरह है करोना करके ना भी लोगों जान तो बनी ही, तो लोगों ने कहना है भी ये फिल्म वाले पास किधर बड़े हुए जे। अच्छा जी। तो वो तो फिर तेन पता भी एक दूजे तो दूर रहना पैंदा ही, 3 किलोमीटर। ठीक है जी। 5 मीटर एवं जो गल है। ठीक है जी। ये भी दूर रहना पैंदा ही करके फिर हूँ फिर तो छड़ता ही। ठीक है। कोई बिचों मुंडे उर पर हो गए फिर हूँ बनाया करा बाद च। ठीक है। तुहाडे सामने वीडियो लैके आए करा हूँ तो बाद 2-4 दिन च ही। ठीक है जी। ये पूरी एंड बनाया कर। सत श्री अकाल जी। होर की हाल है? किवें है? बड़ा चोरी चोरी लग्या खड़ा। तो भाभी ने दबालता ही। अच्छा मुंडे का फोन। चल सॉरी यार, मैं फिर आपदे वांगो लै जाना ना साहब च। होर भी साडियां मूवियां वेख्या करो। हाँ जी। अत पेंडू चैनल ते। हाँ जी हाँ जी। ते जिंदगी दे नज़ारे लिया करो ते सदा मेला। सत श्री अकाल। वधिया जी वधिया। ते सदा मेला ही होंदा दुनिया ते हर एक पल वधिया जीना चाहिदा बंदे नूं। बिल्कुल जी बिल्कुल। हर वेले ऐश करनी चाहिदी, ऐं नहीं भी जड़ा भी टाइम आउंदा सही आउंदा हर वेले। ठीक है। वधिया ही आउंदा जड़ा भी टाइम आउंदा चंगा ही आउंदा। मैं सुनिया तुसी मूवीज़ दे विच अमली दा रोल बहुत वधिया प्ले कीता। अच्छा जी। हाँ जी हाँ जी। तो वो फिर अमलियाँ वाले रोल हैं जाच जाते हैं माड़े मोटे करी दे ना। तो भी जिवें अमली होंदे सी पहलो अज तो 20-25 साल पहलो वेखे हुए ने। ਜਿਵੇਂ ਬਾਈ ਜੱਗੇ ਵਾਲਾ ਟਰੈਕਟਰ ਕੇ ਅੱਛਾ ਅੱਛਾ ਠੀਕ ਹੈ ਠੀਕ ਹੈ ਬਾਈ। ਹੋਰ ਕੋਈ ਗੱਲਬਾਤ ਦੱਸਣਾ ਚਾਹੋਗੇ ਤੁਸੀਂ ਆਪਣੇ ਦਰਸ਼ਕਾਂ ਨੂੰ? ਇਸ ਤਰ੍ਹਾਂ ਬਾਈ ਵੀ ਵਾਹੇ ਤਾਂ ਬੰਦੇ ਨੂੰ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ, ਸਿਹਤ ਚੰਗੀ ਰਹਿੰਦੀ ਹੈ। ਤੁਸੀਂ ਹਰੀਆਂ ਸਬਜ਼ੀਆਂ ਖਾਣ ਚੱਲੇ ਹੋ? ਠੀਕ ਹੈ। ਹਾਂਜੀ ਹੁਣ ਵੀ ਹਰੀਆਂ ਚੀਜ਼ਾਂ ਵੀ ਜੋ ਵੀ ਖੇਤ ਚੋਂ ਮਿਲੇਗੀ ਗੰਦਲ ਗੁੰਦਲ ਚੱਕ ਕੇ ਮਰੋੜ ਲਈਦੀ ਹੈ। ਠੀਕ ਹੈ ਜੀ। ਤੇ ਤੁਹਾਡੀ ਉਮਰ ਦੇਖਣ ਨੂੰ ਤਾਂ ਲੱਗਦੀ ਹੈ ਵੀ 30-35 ਸਾਲ ਦੀ ਹੋਊਗੀ, ਤੇ ਅਸਲ ਦੱਸੋ ਜੀ ਆਪਣੇ ਦਰਸ਼ਕਾਂ ਨੂੰ ਤੁਹਾਡੀ ਉਮਰ ਕਿੰਨੀ ਹੈ? ਮੇਰੀ ਉਮਰ ਹੈਗਾ 78 ਸਾਲ ਦਾ। ਉਹ 78 ਸਾਲ ਦਾ ਜਨਮ 1978 ਦਾ। ਅੱਛਾ ਜੀ। ਤੇ ਹਿਸਾਬ ਲਾ ਹੀ ਲਾ ਵੀ ਤੂੰ ਵੀ 44 ਕੁ ਸਾਲ ਬਣ ਜਾਂਦੀ। ਇੱਕ ਸਵਾਲ ਹੋਰ ਆ ਜੀ, ਇੱਕ ਜਿਹੜਾ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਜੰਗ ਲੱਗ ਰਿਹਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਤਾਂ ਭਰਾਵਾ ਵੀ ਉਹ ਤਾਂ ਉਹਨਾਂ ਦੀ ਉਹ ਜਾਣਨ, ਆਪਾਂ ਨੂੰ ਵੈਸੇ ਪੰਜਾਬ ਜਿਵੇਂ ਵੀ ਭਾਰਤ ਇਹਨਾਂ ਬੰਦਿਆਂ ਨੂੰ ਕਿਤੇ ਨਹੀਂ ਜਾਣਾ ਚਾਹੀਦਾ, ਉਹਦੇ ਇੱਥੇ ਨਜ਼ਾਰੇ ਲੈਣ ਕਰਕੇ ਪੰਜਾਬ ਵਰਗੀ ਮੌਜ ਕਿਤੇ ਨਹੀਂ। ਆ ਦੇਖੋ ਜੀ ਖੁੱਲ ਆਪਣ ਕੋਈ ਹੁਣ ਬੰਦਿਸ਼ ਨਹੀਂ ਗੀ, ਹੁਣ ਮੁਰਗੇ ਅੜੇ ਪਏ ਨੇ। ਹਾਂਜੀ। ਤੇ ਜਾਣ ਸੂਲੀ ਤੇ ਟੰਗੀ ਵੀ ਉਹਨਾਂ ਬੰਦਿਆਂ ਦੀ। ਬਿਲਕੁਲ ਜੀ। ਤੇ ਜਿਹੜੇ ਬਾਹਰ ਗਏ ਨੇ ਪੜ੍ਹਾਈ ਨੂੰ, ਇੰਨੀ ਪੜ੍ਹਾਈ ਨੂੰ ਵੀ ਇੱਥੇ ਵੀ ਪੜ੍ਹਾਈਆਂ ਤਾਂ ਬਹੁਤ ਨੇ ਕਰਨ ਤਾਂ। ਬਿਲਕੁਲ ਜੀ। ਆਪਦੀ ਜ਼ਿੰਦਗੀ ਆਪ ਵਧੀਆ ਜੀ ਸਕਦਾ ਬੰਦਾ। ਠੀਕ ਹੈ। ਤੇ ਇਹੋ ਜਿਹਾ ਨਜ਼ਾਰਾ ਮੈਨੂੰ ਤਾਂ ਨਹੀਂ ਲੱਗਦਾ ਵੀ ਕਿਤੇ ਹੋਊਗਾ ਪੰਜਾਬ। ਬਿਲਕੁਲ ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਬੱਬੂ ਮਾਨ ਨੇ ਵੀ ਇਹ ਗਾਣਾ 'ਚ ਕਿਹਾ ਹੋਇਆ। ਹਾਂਜੀ ਹਾਂਜੀ। 10-11 ਵਜੇ ਖਬਰਾਂ। ਇੱਕ ਹੋਰ ਫੋਟੋਆਂ ਵਾਇਰਲ ਹੋ ਰਹੀਆਂ ਨੇ ਵੀ ਜਿੱਥੇ ਕਿਤੇ ਵੀ ਜੰਗ ਲੱਗ ਰਿਹਾ, ਠੀਕ ਹੈ, ਯੂਕਰੇਨ ਦੇ ਵਿੱਚ ਜਾਂ ਰਸ਼ੀਆ ਦੇ ਵਿੱਚ, ਉੱਥੋਂ ਦੇ ਮੰਨ ਕੇ ਚਲੋ ਜਿਹੜੇ ਪੰਜਾਬੀ ਰਹਿਣ ਵਾਲੇ ਨੇ ਉੱਥੇ ਲੰਗਰ ਲਗਾ ਰਹੇ ਨੇ ਫ੍ਰੀ ਦੇ ਵਿੱਚ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਤਾਂ ਕਹਿੰਦਾ ਬਹੁਤ ਵਧੀਆ ਚੱਲ ਵੀ ਇਹ ਵੀ ਸੇਵਾ ਕਰ ਰਹੇ ਨੇ। ਲਓ ਜੀ ਤੁਹਾਨੂੰ ਦਿਖਾਉਂਦੇ ਆ ਸ਼ਲਗਮ। 1.5-1.5 ਕਿਲੋ ਦਾ ਸ਼ਲਗਮ ਹੈ ਜੀ ਇੱਥੇ।
ਵਾਹ ਜੀ ਵਾਹ, ਆਹ ਚੱਕ ਕੇ ਲਿਆ 10 ਕਿਲੋ ਵਾਲਾ। ਬਸ ਐਡਾ ਖਾ ਲਿਆ ਤਾਂ। ਲਓ ਜੀ, ਸ਼ਲਗਮ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਆਹ ਜਿਹੜਾ ਸ਼ਲਗਮ ਹੈ ਨਾ, ਇਹ ਬੰਦੇ ਸਿਰ 'ਚ ਪੈ ਜਾਏ ਨਾ, ਮੈਨੂੰ ਤਾਂ ਲੱਗਦਾ ਵੀ ਹੋਸ਼ ਆ ਜਾਏ। ਇਹਦੇ ਸਿਰ ਜਿਹੜਾ ਸ਼ਲਗਮ ਆ ਜੇ ਦੇਖੋ, ਕਾਫੀ ਵੱਡਾ ਜੀ। ਵਾਹ, ਕਿਆ ਫੁੱਲ ਬਣਾਤਾ ਆ। ਲੈ ਵੀ ਇੱਥੇ ਸ਼ਲਗਮ ਹੀ ਸ਼ਲਗਮ ਪਏ ਹੋਏ ਆ ਦੇਖੋ ਜੀ। ਇਹ ਵਿੱਚੇ ਬਾਅਦ ਆ ਪੁੱਟ ਕੇ ਰੱਖਿਆ, ਅਤੇ ਇੱਧਰਲੀ ਸਾਈਡ ਹੈਗੇ ਧਣੀਆਂ, ਜੋ ਕਿ ਸਬਜ਼ੀ ਦੇ ਵਿੱਚ ਯੂਜ਼ ਹੁੰਦਾ ਆ, ਕਿਸੇ ਵੀ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ। ਧਣੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਘੱਟ। ਬਾਕੀ ਯਾਰ ਖੇਤਾਂ ਦੇ ਨਜ਼ਾਰੇ ਖੇਤਾਂ ਦੀ ਠੀਕ ਹੈ ਜੀ, ਪੰਜਾਬ ਵਰਗੀ ਮੌਜ ਕਿਤੇ ਵੀ ਨਹੀਂ ਲੱਭਣੀ। ਦੇਖੋ ਜੀ, ਇੱਥੇ ਆ ਕੇ ਰੂਹ ਖੁਸ਼ ਹੋ ਜਾਂਦੀ ਆ, ਕਿੱਡਾ ਘੈਂਟ ਮੌਸਮ ਆ, ਬਾਹਲਾ ਹੀ ਕੂਲ। ਇਹ ਆ ਜੀ ਗੰਨੇ, ਠੀਕ ਆ ਜੀ। ਵਾਹ ਜੀ ਵਾਹ, ਗਮ ਧੁੱਪ ਚੁੱਕਿਆ ਜੀ। ਕੀ ਖਾ ਰਹੇ ਤੁਸੀਂ? ਸਿਕੰਦਰ। ਸਿਕੰਦਰ, ਠੀਕ ਆ ਜੀ। ਇਹ ਤਾਂ ਲਾਲ ਕਰਤਾ ਤੁਹਾਡਾ ਮੂੰਹ। ਹਾਂਜੀ ਹਾਂਜੀ, ਨਾਸਾ ਤੇ ਲਾਈ, ਨਾਸਾ ਵੀ ਲਾਲ ਹੀ ਹੋ ਗਿਆ। ਜਿਬ ਕੱਢਿਓ ਆਪਣੀ ਜੀਭ। ਆਹ ਐਂ ਲੱਗਦਾ ਜਿਵੇਂ ਦਰਸ਼ਕਾਂ ਨੂੰ ਕੁਝ ਸੁਣਾਉਣਾ ਚਾਹੋਗੇ ਤੁਸੀਂ? ਇੱਕ ਗੁਰਦਾਸ ਮਾਨ ਦਾ ਗਾਣਾ ਸੀ, ਉਹਦੇ 'ਚ ਇੱਕ ਟੱਪਾ ਜਿਹਾ ਸੀ, ਬਾਲਾ ਐਂਡ ਸੀ, ਉਹ ਸੁਣਾਉਣ ਲੱਗਿਆ ਨਾ। ਉਹਨੇ ਗਾਇਆ, ਤਾਰਾ ਨੀ ਤਾਰਾ ਜਿੰਦ ਕੱਲੀ ਰੋਗ ਹਜ਼ਾਰਾਂ, ਇੱਕ ਬੋਧੀ ਵਾਲਾ ਤਾਰਾ ਚੜਿਆ ਘਰ ਘਰ ਹੋਣ ਵਿਚਾਰਾਂ, ਕੁਛ ਲੁੱਟ ਲਈ ਮੈਨੂੰ ਪਿੰਡ ਦਿਆਂ ਪੈਂਚਾਂ, ਕੁਛ ਲੁੱਟ ਲਈ ਸਰਕਾਰਾਂ, ਟੂੰਬ ਛੱਲਾ ਮੇਰੇ ਮਾਪਿਆਂ ਹੰਡਾਲਿਆ, ਰੂਪ ਹੰਡਾਲਿਆ ਯਾਰਾਂ, ਢੇਡੀ ਪਗੜੀ ਨੇ ਪਟ ਸੁੱਟੀਆਂ ਮਟਿਹਰਾਂ ਨੀ ਢੇਡੀ ਪਗੜੀ ਨੇ। ਵਾਹ ਜੀ ਵਾਹ, ਹੋਰ ਕੁਝ ਹੋਰ ਵੀ ਆਉਣ ਜੀ। ਦੁਨੀਆ ਦੁਨੀਆ ਬੜੀ ਚਮੇਲਾ, ਦੁੱਧ ਵਾਲੇ ਨੂੰ ਫੁਰਸਤ, ਬੁੱਧ ਵਾਲੇ ਨੂੰ ਫੁਰਸਤ ਹੈ ਨਹੀਂ, ਗੁਰੂ ਕਹਾਵੇ ਚੇਲਾ, ਦੁੱਧ ਮਲਾਈਆਂ ਖਾ ਗਏ ਬਾਬੇ ਖਾਲੀ ਪਿਆ ਤਬੇਲਾ, ਮਿੱਠਾ ਖਾ ਖਾ ਸ਼ੂਗਰ ਹੋ ਗਈ ਖਾਣਾ ਪਿਆ ਕਰੇਲਾ, ਜੇ 100 ਬਾਂਦਰ ਹੁਣ ਲੜਾਉਣਾ ਇੱਕ ਵਿਖਾ ਦਿਓ ਕੇਲਾ, ਮੌਜਾਂ ਲੁੱਟ ਮਿੱਤਰਾ, ਚਲੋ ਚਲੀ ਦਾ ਮੇਲਾ, ਮੌਜਾਂ ਲੁੱਟ ਮਿੱਤਰਾ। ਗੱਲਾਂ ਬਹੁਤ ਸੋਹਣੀਆਂ ਆ। ਗਾਜਰ ਖਾ ਰਿਹਾ ਮੇਰਾ ਯਾਰ, ਇਹ ਜੀ ਗਾਜਰ ਤੁਸੀਂ ਵੀ ਖਾ ਸਕਦੇ ਹੋ, ਖਾਣੀ ਆ। ਚੱਲ ਛੱਡੋ ਇਹ ਯਾਰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਕੀ ਚੱਕਰ ਆ ਯਾਰ? ਸਬਸਕ੍ਰਾਈਬ ਕਰਿਆ ਕਰੋ ਯਾਰ, ਹੁਣ ਮੇਰੇ ਨਾਲ ਇਹ ਹੀ ਰੌਣਕ ਬੰਨਿਆ ਕਰੂਗਾ। ਤੇ ਨਾਲ ਲਾਈਕ ਵੀ ਨਹੀਂ ਕਰਦੇ ਵੀਡੀਓ ਨੂੰ, ਹੁਣ ਵੇਖੀ ਜਾਂਦੇ ਆ। ਬੜੀ ਮਾੜੀ ਗੱਲ ਆ ਯਾਰ, ਕੋਈ ਗੱਲ ਨਹੀਂ, ਆਪਣਾ ਹੀ ਮੁੰਡਾ, ਲਾਈਕ ਸ਼ੇਅਰ ਜੋ ਵੀ ਆਉਂਦਾ ਦੱਬੀ ਆਇਆ ਕਰੋ, ਜਿਵੇਂ ਅਸੀਂ ਖਾਣ ਪੀਣ 'ਤੇ ਦੱਬਦੇ ਹਾਂ, ਤੁਸੀਂ ਕਮਾਉਣ ਵੀ ਦੱਬਦੇ ਹੋ ਕਰੋ ਬਾਈ। ਅਤੇ ਹੁਣ ਇਸ ਤੋਂ ਬਾਅਦ ਫਨੀ ਮੂਵੀ ਆਉਣੀ ਕਹਿੰਦੇ ਇਸ ਚੈਨਲ 'ਤੇ, ਹਾਂ ਸ਼ੋਰਟ ਮੂਵੀਜ਼, ਇਹ ਇਹਦੇ ਵਿੱਚ ਐਕਟਿੰਗ ਕਰਨਗੇ। ਇਹ ਬੰਦਾ ਆਪਾਂ ਬੌਂਡ ਕਰ ਲਿਆ 250 ਰੁਪਏ 'ਚ, ਕੋਈ ਨਹੀਂ, ਠੰਡੇ ਠੁੰਡੇ 'ਤੇ ਮੈਂ ਤਾਂ ਮੰਨ ਜੂੰ। ਹਾਂ ਠੰਡੇ, ਠੰਡਾ ਪਿਆ ਲੱਗਣਾ ਤੈਨੂੰ, ਜਦੋਂ ਆਪਾਂ ਨੂੰ ਪੈਸੇ ਆਉਣਾ ਆਪਣੇ ਯੂਟਿਊਬ ਤੋਂ, ਫਿਰ ਆਪਾਂ ਪਾਲਟੀ ਕਰਿਆ ਕਰਾਂਗੇ। ਇੱਕ ਠੰਡਾ ਲੈ ਕੇ ਨਾ ਟੇਬਲ 'ਤੇ ਰੱਖ ਲੈਣਾ ਕਰਨਾ, ਜਿਹੜਾ ਲੈ ਕੇ ਲੈ ਢੱਕਣ ਨਾਲ ਪੀਆ ਕਰਾਂਗੇ, 20-25 ਜਣੇ ਹੁੰਦੇ ਆ, ਡਿਸਪੋਜ਼ਲਾਂ 'ਚ ਤਾਂ ਵਿਚਾਰਾ ਸੈਟਿੰਗ 'ਚ ਆ ਜਾਂਦਾ ਤੇ ਰਹਿ ਜਾਂਦਾ, ਫਿਰ ਢੱਕਣ ਵਾਲਾ ਹੀ ਕੰਮ ਹੋਊਗਾ। ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਠੀਕ ਆ ਜੀ। ਅਤੇ ਇਸ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਠੀਕ ਆ ਜੀ, ਕਿਉਂਕਿ ਇਸ ਤੋਂ ਬਾਅਦ ਬਹੁਤ ਹੀ ਵਧੀਆ ਵੀਡੀਓ ਆਉਣੇ ਕਹਿੰਦੇ ਇਸ 'ਤੇ। ਚਲੋ ਜੀ, ਮਿਲਦੇ ਹਾਂ, ਜਾਂਦੀ ਵਾਰ, ਟਾਟਾ ਬਾਏ, ਲਵ ਯੂ ਆਲ, ਕਰਦੇ ਫਿਰ ਕਿਸ, ਆਪਣੇ ਦਰਸ਼ਕਾਂ ਨੂੰ ਕਰਦੇ ਕਿਸ, ਤੁਸੀਂ ਮੇਰਾ ਹਾਸਾ ਵੇਖਿਆ ਕਰੋ, ਚਿੱਟੇ ਦੰਦ, ਵਾਹ ਨਹੀਂ ਰਹਿੰਦੇ, ਠੀਕ ਹੈ। ਬਸ ਹੁਣ ਬਸ ਗੱਲਾਂ ਹੀ ਮੁੱਕ ਗਈਆਂ, ਬਾਕੀ ਕੱਲ੍ਹ ਨੂੰ ਚਲੋ ਮਿਲਦੇ ਜੀ ਫਿਰ ਅਗਲੇ ਦੇ ਨਾਲ। ਬਾਏ ਬਾਏ।